तो की हाल चाल है? ठीक ठाक हो दोस्तों? ਜਿਹੜੇ ਬੱਕਰੀਆਂ ਦੇ ਸ਼ੌਕੀਨ ਆ ਉਹ ਛੋਟੇ ਲੇਲਿਆਂ ਨੂੰ ਲੇਲੀਆਂ ਨੂੰ ਆ ਦਹੀਂ ਤੇਲ ਔਰ ਹਲਦੀ ਥੋੜਾ ਥੋੜਾ ਲਾਜ਼ਮੀ ਦਿਆ ਕਰੋ ਮਿਕਸ ਕਰਕੇ। ਜੋ ਖਾਸ ਕਰ ਲੇਲੇ ਮਹੀਨੇ ਦੇ ਉੱਤੇ ਹੋ ਜਾਣ ਨਾ ਉਦੋਂ ਹੀ ਦੇਣਾ ਚਾਹੀਦਾ ਥੋੜਾ ਥੋੜਾ। ਇਹਦੇ ਵਿੱਚ ਦਹੀਂ ਆ, ਤੇਲ ਆ ਔਰ ਹਲਦੀ ਆ। ਤੇਲ ਬਹੁਤ ਘੱਟ ਮਿਕਦਾਰ ਦੇ ਵਿੱਚ ਪਾਉਣਾ, ਯਾਨੀ ਇਹ ਲੀਟਰ ਵਾਲੀ ਬੋਤਲ ਆ, ਇਹਦੇ ਵਿੱਚ ਅਸੀਂ ਕਿਲੋ ਦਹੀਂ ਪਾਇਆ, ਉਹ ਥੋੜਾ ਜਿਹਾ ਤੇਲ ਪਾਇਆ, 1 ਚਮਚੀ ਹਲਦੀ ਦੀ ਪਾਈ। ਇਹ ਥੋੜਾ ਥੋੜਾ ਦਿੱਤਾ ਜਾਵੇ, ਇਹਦੇ ਨਾਲ ਲੇਲੇ ਚੰਗੇ ਖੁੱਲ੍ਹਣ ਲੱਗ ਪੈਂਦੇ ਆ। ਇਹ बहुत ज़रूरी है लेलियां वास्ते। मेहरबानी।